ਪੰਜਾਬ ਸਰਕਾਰ ਦੇ ਆਦੇਸ਼ ਤੋਂ ਬਾਅਦ ਕੱਲ ਤੋਂ ਪੰਜਾਬ ਭਰ 'ਚ ਝੋਨੇ ਦੀ ਸਰਕਾਰੀ ਖਰੀਦ ਦਾ ਰਸਮੀ ਆਗਾਜ਼ ਹੋ ਰਿਹਾ ਹੈ ਜਿਸ ਨੂੰ ਲੈ ਕੇ ਖਰੀਦ ਪ੍ਰਕਿਰਿਆ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਪਰ ਦੂਜੇ ਪਾਸੇ ਹਲੇ ਮੰਡੀਆਂ 'ਚ ਪ੍ਰਬੰਧ 'ਚ ਕੁਝ ਕਮੀਆਂ ਜ਼ਰੂਰ ਪਾਈਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਜਲਦ ਦਰੁਸਤ ਕੀਤੇ ਜਾਣ ਦਾ ਦਾਅਵਾ ਵੀ ਕੀਤਾ ਗਿਆ ਉਧਰ ਕਿਸਾਨਾਂ ਵੱਲੋਂ ਹਲੇ ਖਰੀਦ ਪ੍ਰਬੰਧਾਂ ਨੂੰ ਲੈ ਕੇ ਜ਼ਿਆਦਾ ਸੰਤੁਸ਼ਟੀ ਜ਼ਾਹਰ ਨਹੀਂ ਕੀਤੀ ਗਈ इस मौके आड़तियां ने कहा कि कल तो झोने की सरकारी खरीद शुरू होने जा रही है उसनू लैके प्रबंध मुकम्मल ने पर सफाई नू लैके या शौचालय आदि नू लैके कुछ प्रबंध जरूर अधूरे ने मंडियां सरकार प्रबंध तकरीबन पूरे ने ते जिस तरह हर साल खरीद होंदी है उस तरह ही इस साल खरीद होने की उम्मीद हैगी किस तरह लगता है कि क्योंकि लास्ट टाइम काफ़ी दिक्कत आई थी बार देने नू लैके या लिफ्टिंग नू लैके कोई इस तरह के प्रबंध सरकार वालों पहले पूरे किए गए हैं क्योंकि बारदाने को लेकर बड़ी समस्या का सामना करना पड़ा नहीं इस बार बारदाने की समस्या उम्मीद है भी नहीं आएगी गवर्नमेंट 50% बारदाना आपके कोलों देने की गल कर रही है हाँ जी क्योंकि लास्ट टाइम के कंपैरेटिवली इस बार बारदाने प्रबंध पूरे ने हुण तक जिहड़े जिमीदार शिकायत करते कि जिहड़े प्राइवेट मिलर घट मुल से खरीद रहे हैं देखो जो गेता झोना आता है भी वो मॉइस्चर की मात्रा ज्यादा होंगी है तो इस कारण ही जो रेट उसका घट विक रहा है अदरवाइज कोई ऐसी गल नहीं है भी जो माल हुण कल तो आएगा कोई ड्राई होगा माल मॉइस्चर घट होगा तो पूरे पूरे रेट से ही विकेगा प्रबंधन लैके कि पानी की हो पीने वाली पानी की हो साफ सफाई की हो या बिजली के प्रबंधन कुछ कमियां हैं असी उस प्रशासन के ध्यान में लिया मैं थोड़े मार्फत राही भी प्रशासन को कहना भी ये प्रबंध पूरे सफाई दे और पानी दे प्रबंध जरूर पूरे किए जाए टीम ने कई जगह पे देखा कि सफाई दे पूरे प्रबंध नहीं है क्योंकि हाँ सफाई गंदगी फैली हाँ जी सफाई दे थोड़ी जी कमी है तो मैं कल भी मंडी सुपरवाइजर नू और सैकटरी मार्ग कमेटी के ध्यान च लिया भी इस सफाई दे प्रबंध पूरे कर इतने कुछ कमी नज़र आ रही है इतने बाथरूम की बहुत वड्डी प्रॉब्लम हैगी है बाथरूम करने वास्ते जिमीदारों कंधा कुंधा नाल करना पैंदा है बाथरूम जरूरी होने चाहिए इतने इस अलावा साफ सफाई भी देखेंगे क्योंकि बाले वधिया प्रबंध नहीं मंडी में साफ सफाई भी हुई सी पहले ही जानी कि दोबारा होर होनी चाहिए साफ सफाई पीने वाले पानी की पीने वाले पानी हजे तक जानी कि कोई प्रबंध नहीं है जी हजे तक कोई जानी कि टेंट टूंट लगा नहीं पानी वाला जी पर जोड़ा मंडी विभाग है वो तो दावे करता है कि पूरे प्रबंध कर ले गए खरीद के पूरे प्रबंध नहीं नहीं हजे तक पानी का कोई प्रबंध नहीं है जी बाथरूम लैटरिन का कोई प्रबंध नहीं है जी की मंग करते बस यही पीने वाला पानी हो मंडी साफ हो जानी कि बाथरूम हाँ जी इस मौके किसानों ने कहा कि साडे अगेते झोने की फसल की खरीद प्राइवेट खरीददार वालों की जा रही है जो सरकारी खरीद मुल तो घट मुल दे खरीदते रहे हैं उन्होंने ही कहा कि मंडिया च हाले बहुते इंतजाम दिखाई नहीं दे रहे दूजे पास उन्होंने कहा कि केंद्र सरकार ने समर्थन मुल जरूर वधाया पर उस तो ज़्यादा लागत साड़ी फसल बीजन से वधी है क्योंकि डीजल के रेट पहले नालों कितने ज़्यादा वध गए ने कुछ जिम्मेदार शिकायत है कि काफी घट रेट से जिम्मेदार की वजह है सरकार ने जो इस बार समर्थन मुल बढ़ा के रेट इस बार 1960 करता है तो लगता है कि इस बार जो किसानों को इसका कोई बेनीफिट कोई फायदा मिलेगा जिस तरह रेट निर्धारित किया 1960 च मतलब सही रेट है तुम लगता जिम्मेदार सही भी है तो मतलब कोई ज्यादा फायदा नहीं की मांग करते हैं सरकार ਮੇਰਾ ਨਾਮ ਦਰਸ਼ਨ ਸਿੰਘ ਹੈ ਭਾਜੀ ਕੱਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਝੋਨੇ ਦੀ ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਨੂੰ ਲੱਗਦੇ ਵੀ ਮੰਡੀਆਂ 'ਚ ਹੋਏ ਕੋਈ ਉਹਦੇ ਤਾਂ ਸਾਨੂੰ ਦੀਆਂ ਮੰਡੀਆਂ 'ਚ ਹੋਏ ਸਰ ਮਤਲਬ ਜਿਸ ਤਰ੍ਹਾਂ ਕਿ ਪੀਣ ਵਾਲੇ ਪਾਣੀ ਦੀ ਜਾਂ ਬਾਥਰੂਮ ਦੀ ਜਾਂ ਇਸ ਤੋਂ ਇਲਾਵਾ ਸਾਫ਼ ਸਫਾਈ ਦੀ ਕਿਸ ਤਰ੍ਹਾਂ ਪ੍ਰਬੰਧ ਨਹੀਂ ਉਹ ਨਹੀਂ ਅੱਜ ਅਜੇ ਕੋਈ ਨਹੀਂ ਚੰਗੇ ਸੀ ਪਿਛਲੇ ਸਾਲ ਜਿਹੜੀ ਵੱਡੀ ਦਿੱਕਤ ਆਈ ਸੀ ਬਾਰਦਾਨੇ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਮੰਡੀ ਬੋਰਡ ਵੱਲੋਂ ਇਸ ਵਾਰ ਬਾਰਦਾਨੇ ਦੀ ਜਿਹੜੀ ਅਜੇ ਕੋਈ ਆਇਆ ਹੀ ਨਹੀਂ ਕੋਈ ਚੀਜ਼ ਨਹੀਂ ਆਈ ਕਿ ਜਦੋਂ ਆਊਗੀ ਤਾਂ ਫੇਰ ਹੀ ਪਤਾ ਲੱਗੂਗਾ ਅੱਜ ਦੀ ਦਿਹਾੜੀ ਤਾਂ ਕੁਛ ਵੀ ਨਹੀਂ ਪਿਆ ਇੱਥੇ ਜਿਸ ਤਰ੍ਹਾਂ ਕਿ ਇਸ ਤੋਂ ਪਹਿਲਾਂ ਅਗੇਤਾ ਝੋਨਾ ਆਇਆ ਹਾਂਜੀ ਸਰਕਾਰੀ ਮਿਲਰ ਵੱਲੋਂ ਹੀ ਕੀਤਾ ਗਿਆ ਤੇ ਲੋਕ ਕਾਫੀ ਇਤਰਾਜ਼ ਕੀਤਾ ਜਾ ਰਿਹਾ ਕਿ ਉਹ ਘੱਟ ਰੇਟ 'ਤੇ ਖਰੀਦਦੇ ਹਾਂਜੀ ਘੱਟ 'ਤੇ ਤਾਂ ਜਾ ਖਰੀਦਦੇ ਵਜ੍ਹਾ ਕੀ ਕਿਆ ਬਸ ਪਤਾ ਕੀ ਹੈ ਜੀ ਆਦਨ ਦੇ ਬਸ ਇੰਨਾ ਹੀ ਹੈ ਤੁਹਾਡਾ ਝੋਨਾ जायज है
ਦਿਖਾਂਦਾ ਕਿਹੜੇ ਚ ਹੈ 60 ਰੁਪਏ ਦਾ 70 ਰੁਪਏ ਵਧਾਉਣ ਨਾਲ ਕੋਈ ਜ਼ਿਆਦਾ ਥੋੜਾ ਵੱਧ ਗਿਆ ਕੰਮ ਵੀ ਇਹਨਾਂ ਨੇ ਬਹੁਤ ਕਰਤਾ 2500 ਕਰਤਾ ਰੇਟ ਕੁਛ ਨਹੀਂ 70 ਰੁਪਏ ਤੁਸੀਂ ਆਪ ਹੀ ਵੇਖ ਲਓ ਵੀ 70 ਰੁਪਏ ਕੀ ਬਣਦਾ ਕੀ ਕਹਿਣਾ ਚਾਹੁੰਦੇ ਮੰਡੀਆਂ ਦੇ ਪ੍ਰਬੰਧਾਂ ਲੈ ਕੇ ਕਹਿਣਾ ਜੀ ਪ੍ਰਬੰਧ ਹਾਲ ਮਾੜੇ ਹੀ ਆ ਜੀ ਕਿਸ ਤਰ੍ਹਾਂ ਦੇ ਵੀ ਕੋਈ ਇੱਥੇ ਬਾਰਦਾਨਾ ਨਹੀਂ ਗਾ ਕੋਈ ਗੱਲਬਾਤ ਨਹੀਂ ਹਜੇ ਸਾਫ ਸਫਾਈ ਦਾ ਤਾਂ ਮਾੜਾ ਮੋਟਾ ਹੀ ਹਜੇ ਕੋਈ ਖਾਸ ਨਹੀਂ ਗਾ ਜੀ ਕੀ ਮੰਗ ਕਰਦੇ ਮੰਗ ਕੀ ਹੈ ਜੀ ਹਾਲ ਮਾੜੇ ਆ ਮੰਗ ਨਹੀਂ ਸਰਕਾਰ ਦੇਣੀ ਨਹੀਂ ਕੁਛ ਡਈ ਜਿਹੜਾ ਹੈਗਾ ਉਹ ਵੀ ਖੋਈ ਜਾਂਦੀ ਆ ਕੱਲ੍ਹ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਆਖੀ ਜਾਂਦੇ ਆ ਜੀ ਆਊਗੀ ਕੋਈ ਪਤਾ ਲੱਗੂਗਾ ਆਖਣ ਨੂੰ ਤਾਂ ਉਮੀਦ ਕੋਈ ਨਹੀਂ ਹਜੇ ਇਹ ਇਸ ਤੋਂ ਪਹਿਲਾਂ ਜਿਹੜਾ ਝੋਨਾ ਵਿਕ ਰਿਹਾ ਸਹੀ ਰੇਟ ਤੇ ਵਿਕ ਰਿਹਾ ਨਾ ਉਹ ਵੀ 150 ਘੱਟ ਹੈ ਨਾ ਕੀ ਮੰਗ ਕਰਦੇ ਹੋ ਮੰਗ ਕੀ 1960 ਵੱਧਾ ਘੱਟੋ ਘੱਟ 2500 ਰੁਪਈਆ ਹੋਵੇ ਵਾਰਾ ਖਾਂਦਾ ਜੇ 1960 'ਚ ਕੀ ਹੈ ਤਾਂ ਐਵੇਂ ਬਸ ਲੋਲੂ ਪੇਪ ਦੇ ਦਾ ਇੱਕ ਮਿੱਠਾ ਕਰਦਾ ਮੂੰਹ ਉਹਦੇ 'ਚ ਵੀ ਕੋਈ ਆਦਮੀ ਬੰਗਲਿਆਂ ਦੇ ਮਿੱਟੀ ਲਾਉਣ ਵਾਲੀ ਗੱਲ ਹੈ ਕੇਂਦਰ ਸਰਕਾਰ ਦਾਵਾ ਕਰਦੀ ਕਿ ਅਸੀਂ ਜ਼ਿਮੀਂਦਾਰਾਂ ਦੇ ਫਾਇਦੇ ਲਈ ਇਸ ਵਾਰ ਸਮਰਥਨ ਮੁੱਲ ਕਾਫੀ ਵਧਾਉਣਾ ਨਾ ਨਾ ਜੀ ਜਿਹੜੇ ਹਾਲਾਤ ਆ ਕੇਂਦਰ ਸਰਕਾਰ ਦੇ ਲੈ ਜੂ ਜ਼ਿਮੀਂਦਾਰਾਂ ਨੂੰ ਖੇਤੀ ਦਿਹਾੜੀਆਂ ਨਾਲੋਂ ਹਾਲ ਭੈੜਾ ਹੋਊ ਇਸ ਸੰਬੰਧੀ ਜਦ ਮੰਡੀ ਬੋਰਡ ਦੇ ਚੇਅਰਮੈਨ ਗਿੰਦਰਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਰਕਾਰ ਵੱਲੋਂ ਇਸ ਵਾਰ ਪੂਰੇ ਪ੍ਰਬੰਧ ਪੁਖਤਾ ਕਰਨ ਨੂੰ ਲੈ ਕੇ ਦਾਅਵਾ ਕੀਤਾ ਹੈ ਮੰਡੀਆਂ 'ਚ ਵੀ ਸਾਰੇ ਪ੍ਰਬੰਧ ਮੁਕੰਮਲ ਹਨ ਉਹਨਾਂ ਵੱਲੋਂ ਕਿਹਾ ਗਿਆ ਹੈ ਜਿਸ ਕਰਕੇ ਜ਼ਿਮੀਂਦਾਰਾਂ ਨੂੰ ਕੋਈ ਵੀ ਦਿੱਕਤ ਨਹੀਂ ਆਏਗੀ ਸਰ ਕੱਲ੍ਹ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਝੋਨੇ ਦੀ ਹਾਂਜੀ ਮੰਡੀਆਂ 'ਚ ਪ੍ਰਬੰਧਾਂ ਦੀ ਗੱਲ ਕਰੀ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਦੇਖੋ ਮੰਡੀਆਂ ਦੇ ਜਿਹੜੇ ਸਾਡੇ 15 ਮੰਡੀਆਂ ਜਿਹੜੀਆਂ ਪੇਂਡੂ ਮੰਡੀਆਂ ਨੇ 16ਵੀਂ ਮੰਡੀ ਜਿਹੜੀ ਫਰੀਦਕੋਟ ਦੀ ਜਿਹੜੀ ਮੇਨ ਮੰਡੀ ਹੈ ਉਹਦੇ 'ਚ ਜਿੱਥੇ ਅਸੀਂ ਜਿਹੜੇ ਪਾਣੀ ਦੇ ਛਾਂ ਦੇ ਪ੍ਰਬੰਧ ਜਿਹੜੇ ਆ ਉਹ ਸਾਡੇ ਮਾਰਕੀਟ ਕਮੇਟੀ ਵੱਲੋਂ ਕੀਤੇ ਜਾਂਦੇ ਆ ਉਹ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਲਾਸਟ ਟਾਈਮ ਜਿਹੜੇ ਕਾਫੀ ਵੱਡੀ ਦਿੱਕਤ ਆਈ ਸੀ ਬਾਰਦਾਨੇ ਨੂੰ ਲੈ ਕੇ ਉਸ ਨੂੰ ਲੈ ਕੇ ਉਹਦਾ ਦੂਸਰੀ ਲਿਫਟਿੰਗ ਨੂੰ ਲੈ ਕੇ ਹਾਂਜੀ ਕੀ ਇਸ ਵਾਰ ਉਸ ਚੀਜ਼ ਤੋਂ ਸਬਕ ਲੈ ਕੇ ਕੋਈ ਪਹਿਲਾਂ ਪ੍ਰਬੰਧ ਕੀਤੇ ਗਏ ਦੇਖੋ ਪਿਛਲੀ ਵਾਰੀ ਵੀ ਜੋ ਬਾਰਦਾਨੇ ਦੀ ਸਮੱਸਿਆ ਸੀ ਉਹ ਤਕਰੀਬਨ ਅਖੀਰਲੇ ਸਮੇਂ 'ਤੇ ਆਈ ਸੀ ਪਰ ਉਹ ਠੀਕ ਹੋ ਗਿਆ ਸੀ ਉਦੋਂ ਵੀ ਕੋਈ ਐਸੀ ਗੱਲ ਨਹੀਂ ਹੁਣ ਵੀ ਉਸ ਤੋਂ ਮਾਣਯੋਗ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਹੈ ਸਾਰੇ ਮਿਨਿਸਟਰ ਸਾਹਿਬਾਨਾਂ ਨਾਲ ਸਾਰੇ ਉੱਚ ਅਧਿਕਾਰੀਆਂ ਨਾਲ ਜੋ ਵੀ ਸੰਬੰਧਿਤ ਨੇ ਤੋ ਸਖ਼ਤ ਹਦਾਇਤਾਂ ਕੀਤੀਆਂ ਗਈਆਂ ਨੇ ਸਰ ਮੰਡੀ 'ਚ ਵੱਡੀ ਸਮੱਸਿਆ ਦੇਖਣ ਨੂੰ ਮਿਲੀ ਹੈ ਜਿਹੜੀ ਕਿ ਜ਼ਿਮੀਂਦਾਰ ਸ਼ਿਕਾਇਤ ਕਰਦਾ ਕਿ ਇੱਥੇ ਬਾਥਰੂਮ ਤਿਆਰ ਕੀਤੇ ਗਏ ਸੈਕਿੰਡਲੀ ਸਫਾਈ ਨੂੰ ਲੈ ਕੇ ਵੀ ਕੋਈ ਵੱਡੀਆਂ ਦਿੱਕਤਾਂ ਥੋੜ੍ਹੀਆਂ ਆ ਰਹੀਆਂ ਸਾਡੇ ਬਾਥਰੂਮ ਵੀ ਤਕਰੀਬਨ ਖੁੱਲ੍ਹ ਦਿੱਤੇ ਗਏ ਅੱਜ ਕੱਲ੍ਹ ਨੂੰ ਖਰੀਦ ਸ਼ੁਰੂ ਆ ਸਾਰੇ ਜਿਹੜੇ ਬਾਥਰੂਮ ਆ ਉਹ ਕੰਪਲੀਟ ਨੇ ਪਿਛਲੇ ਸੀਜ਼ਨ ਦੇ ਵਿੱਚ ਕੋਈ ਸੀਗੀਆਂ ਉਹਦੀਆਂ ਰਿਪੇਅਰ ਕਰਾਉਣ ਵਾਲੀ ਸੀ ਐਤਕੀ ਰਿਪੇਅਰ ਕਰਕੇ ਉਹ ਨਵੇਂ ਬਾਥਰੂਮ ਜਿਹੜੇ ਦਿੱਤੇ ਗਏ ਨੇ ਉਹ ਮੌਕੇ 'ਤੇ ਆਪਾਂ ਦਿਖਾ ਸਕਦੇ ਹਾਂ ਅਸੀਂ ਮੰਨਿਆ ਜਾ ਸਕਦਾ ਕਿ ਇਹ ਚੀਜ਼ ਜਿਹੜੀ ਖਰੀਦ ਹੈ ਸਮੂਥੀ ਹੋਏਗੀ ਲਾਸਟ ਟਾਈਮ ਤਕਰੀਬਨ ਪਰਮਾਤਮਾ ਦੀ ਕਿਰਪਾ ਇਹ ਪਰਮਾਤਮਾ ਦੇ ਹੱਥ ਵੀ ਬੜੀ ਹੈ ਕਿ ਸਾਨੂੰ ਜਿਹੜੇ ਮੌਸਮ ਤੋਂ ਰਾਹਤ ਮਿਲੇ ਅਤੇ ਤਾਂ ਕਿ ਵਧੀਆ ਰਹੇਗਾ ਪਰ ਮੈਂ ਇਹ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿੱਥੇ ਇਹ ਗੱਲ ਕਹੀ ਜਾਂਦੀ ਇਸ ਮੰਡੀ ਫਰੀਦਕੋਟ ਮੰਡੀ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਹੈ ਨਹੀਂ ਗਾ ਜਿਹੜਾ ਕਿ ਬਾਹਰਲੀ ਸਟੇਟ ਤੋਂ ਆ ਕੇ ਜਾਂ ਕੁਝ ਹੋਰ ਇਹੋ ਜਿਹਾ ਆਵੇ ਝੋਨਾ ਇੱਥੇ ਆਊਗਾ ਬਿਲਕੁਲ ਉਸੇ ਤਰ੍ਹਾਂ ਪਿਛਲੀ ਵਾਰ ਵੀ ਇਹ ਸਾਡਾ ਪੂਰਾ ਇੱਥੇ ਧਿਆਨ ਸੀ ਐਤਕੀ ਵੀ ਇਸ ਗੱਲ 'ਤੇ ਪੂਰੇ ਅਸੀਂ ਸਖਤੀ ਨਾਲ ਲੱਗੇ ਕੋਈ ਇਹੋ ਜਿਹੀ ਗੱਲ ਨਹੀਂ ਆਊਗੀ ਜਿੱਥੋਂ ਕਿ ਬਾਹਰੋਂ ਕੋਈ ਆ ਕੇ ਝੋਨਾ ਇੱਥੇ ਉਹ ਆਇਆ ਜਾਊ ਫਰੀਦਕੋਟ ਤੋਂ ਬਿਊਰੋ ਰਿਪੋਰਟ ਵਧੇਰੇ ਖਬਰਾਂ ਲਈ ਤੁਸੀਂ ਦੇਖਦੇ ਰਹੋ ਅਜੀਤ ਵੈਬ ਟੀਵੀ